ਅੱਜ ਆਪਾਂ ਚੈਪਟਰ 6 ਲਾਈਨਸ ਐਂਡ ਐਂਗਲਸ ਰੇਖਾਵਾਂ ਅਤੇ ਕੋਣ ਦਾ ਐਕਸਰਸਾਈਜ਼ 6.1 ਦਾ ਦੂਜਾ ਕੁਐਸਚਨ ਕਰਨਾ। ਕੱਲ ਪਹਿਲਾਂ ਕੀਤਾ ਸੀ, ਅੱਜ ਦੂਜੇ ਦੀ ਵਾਰੀ ਹੈ। ਦੂਜੇ ਵਿੱਚ ਇੱਕ ਤਾਂ ਡਾਇਗ੍ਰਾਮ ਦਿੱਤੀ ਹੋਈ ਹੈ, ਇਹਦੇ 'ਚ ਕੀ ਦਿੱਤਾ, ਕੋਣ ਪੀ ਓ ਵਾਈ ਬਰਾਬਰ ਕਿੰਨੇ ਡਿਗਰੀ ਹੈ, 90। ਵੈਸੇ ਵੀ ਉਹਨਾਂ ਨੇ ਇੱਥੇ ਲਿਖਤਾ, ਪਰ ਇੱਥੇ ਜੇ ਆਪਾਂ ਡਾਇਗ੍ਰਾਮ 'ਚ ਦੇਖੀਏ ਆ ਕਿਹੜੇ ਐਂਗਲ ਦਾ ਨਿਸ਼ਾਨ ਹੁੰਦਾ, 90 ਦਾ। ਤਾਂ ਮੈਥ ਵਿੱਚ ਬਹੁਤ ਸਾਰੀਆਂ ਚੀਜ਼ਾਂ ਆਪਾਂ ਸਿਰਫ ਨਿਸ਼ਾਨ ਨਾਲ ਦਿਖਾ ਦਿੰਦੇ ਹਾਂ, ਇੱਥੇ ਅੱਖਰਾਂ 'ਚ ਲਿਖਦੇ ਨਹੀਂ। ਹੁਣ ਇੱਥੇ ਉਹਨਾਂ ਨੇ 90 ਡਿਗਰੀ ਵਾਲਾ ਕੋਣ ਹੀ ਇੱਥੇ ਲਿਖਤਾ, ਪਰ ਜ਼ਿਆਦਾਤਰ ਨਹੀਂ ਲਿਖਿਆ ਹੁੰਦਾ, ਠੀਕ ਹੈ। ਹੁਣ ਉਹ ਕੋਣ ਵਿੱਚ ਹੈ ਤੇ ਆਸੇ ਪਾਸੇ ਪੀ ਤੇ ਵਾਈ, ਤਾਂ ਇਹਦਾ ਮਤਲਬ ਆਹੀ 90 ਡਿਗਰੀ ਉਹਨਾਂ ਨੇ ਲਿਖਿਆ। ਉਸ ਤੋਂ ਬਾਅਦ ਦੂਜੀ ਚੀਜ਼ ਕੀ ਦਿੱਤੀ ਹੈ, ਇਹ ਕਾਹਦਾ ਨਿਸ਼ਾਨ ਹੈ, ਅਨੁਪਾਤ ਰੇਸ਼ੋ। ਵੈਰੀ ਗੁਡ ਅਸ਼ਮਨ, ਅਨੁਪਾਤ ਜਾਂ ਰੇਸ਼ੋ, ਇਹ ਅਨੁਪਾਤ ਬੀ ਕਿੰਨਾ ਦਿੱਤਾ, 2:3। ਤਾਂ ਉਹਨਾਂ ਨੇ ਆਪਾਂ ਨੂੰ ਕੀ ਕੱਢਣ ਨੂੰ ਕਿਹਾ, ਸੀ। ਹੁਣ ਏ ਤੇ ਬੀ ਦਾ ਉਹਨਾਂ ਨੇ ਮੁੱਲ ਤਾਂ ਨਹੀਂ ਦਿੱਤਾ, ਵੈਲਿਊ ਦਿੱਤੀ ਏ ਤੇ ਬੀ ਦੀ, ਨਹੀਂ। ਉਹਨਾਂ ਨੇ ਸਿੰਪਲ ਕਿਹਾ ਕਿ ਏ ਅਨੁਪਾਤ ਬੀ ਕਿੰਨਾ, 2:3। ਮਤਲਬ ਕੀ ਹੈ ਕਿ ਇੱਕ ਚੀਜ਼ ਦਾ 2 ਹਿੱਸਾ ਏ ਹੈ, ਬੀ ਕਿੰਨੇ ਹਿੱਸੇ ਹੈ, ਤਾਂ ਆਪਾਂ ਮੁੱਲ ਕੀ ਕੱਢਣਾ, ਸੀ ਦਾ। ਹੁਣ ਕਿਵੇਂ ਕੱਢਾਂਗੇ, ਇੱਕ ਗੱਲ ਪਹਿਲਾਂ ਤੁਸੀਂ ਮੈਨੂੰ ਦੱਸੋ, ਆ ਬੀ ਤੇ ਸੀ ਕੋਣ, ਧਿਆਨ ਨਾਲ ਦੇਖੋ, ਬੀ ਤੇ ਸੀ ਕੋਣ, ਆ ਜੇ ਮੈਂ ਇਹਨਾਂ ਨੂੰ ਕਰਦਾ ਕਿਹੜੇ ਕਿੰਨੇ ਡਿਗਰੀ ਦਾ ਕੋਣ ਬਣਦਾ, 180 ਡਿਗਰੀ, ਕਿਉਂ, ਠੀਕ, ਇਹ ਵੀ ਰੀਜ਼ਨ ਠੀਕ ਹੈ, ਪੂਰਾ 360 ਦਾ ਹੁੰਦਾ ਤੇ ਅੱਧਾ 180 ਡਿਗਰੀ, ਪਰ ਕੋਈ ਹੋਰ ਰੀਜ਼ਨ ਆਪਾਂ ਪਹਿਲੇ ਸਵਾਲ ਜੀ ਸਟ੍ਰੇਟ ਲਾਈਨ, ਸਿੱਧੀ ਲਾਈਨ ਤੇ ਜਿਹੜਾ ਕੋਣ ਬਣਦਾ ਉਹ ਵੀ ਕਿੰਨੇ ਡਿਗਰੀ ਦਾ ਹੁੰਦਾ, 180। ਬਿਲਕੁਲ, ਦੇਖੋ ਆ ਕੋਣ ਜਿੱਥੇ ਦੋਵੇਂ ਖਤਮ ਹੁੰਦੇ ਆ ਉਹ ਬਿਲਕੁਲ ਸਿੱਧੀ ਲਾਈਨ ਬਣਦੀ ਪਈ ਹੈ, ਤਾਂ ਇਸ ਕਰਕੇ ਇਹ ਵੀ ਕੋਣ ਕਿੰਨੇ ਡਿਗਰੀ ਦਾ, 180। ਦੋਵੇਂ ਹੀ ਰੀਜ਼ਨ ਠੀਕ ਹੈ, ਦੋਵੇਂ ਹੀ ਲੌਜਿਕ ਠੀਕ ਹੈ ਕਿ ਪੂਰਾ ਚੱਕਰ 360 ਦਾ ਹੁੰਦਾ, ਤਦ ਤੱਕ ਕਿੰਨੇ ਦਾ ਹੋ ਗਿਆ, 180। ਹੁਣ ਇਸ ਦਾ ਮਤਲਬ ਮੈਂ ਬੀ ਤੇ ਸੀ ਦਾ ਮੁੱਲ ਕੱਢਣਾ, ਜੇ ਬੀ ਨੂੰ ਬੀ ਦਾ ਮੁੱਲ ਕੱਢ ਲਾਂ ਤੇ ਉਹਨੂੰ ਕਿੰਨਿਆਂ ਚੋਂ ਘਟਾ ਲਾਂ, 180, ਕਿਉਂਕਿ ਆਪਾਂ ਕਿਹਾ ਕਿ ਇਹ ਪੂਰਾ ਕੋਣ 180 ਡਿਗਰੀ ਦਾ, ਤਾਂ ਬੀ ਦਾ ਮੁੱਲ ਕੱਢ ਕੇ 180 ਚੋਂ ਘਟਾ ਲਾਂ ਤਾਂ ਸੀ ਦਾ ਮੁੱਲ ਆ ਜਾਊਗਾ, ਤੇ ਆਪਾਂ ਨੂੰ ਉਹੀ ਚਾਹੀਦਾ, ਤਾਂ ਇਸ ਦਾ ਮਤਲਬ ਸੀ ਦਾ ਮੁੱਲ ਕੱਢਣ ਲਈ ਮੈਨੂੰ ਕਿੰਨਾ ਮੁੱਲ ਕੱਢਣਾ, ਬੀ ਦਾ। ਹੁਣ ਬੀ ਦਾ ਕਿਵੇਂ ਕੱਢਣਾ, ਜਦੋਂ ਅਨੁਪਾਤ ਦਿੱਤਾ ਹੋਵੇ ਉਦੋਂ ਕੀ ਤਰੀਕਾ ਲਾਈਦਾ, ਬੀ ਲਈ ਬੀ ਬਰਾਬਰ, ਬੀ ਪਿੱਛੇ ਲਿਖਿਆ ਤਾਂ ਪਿੱਛੋਂ ਦਾ ਕਿੰਨਾ ਨੰਬਰ ਲਿਖਿਆ, 3, ਬਟੇ ਅਨੁਪਾਤ ਦਾ ਜੋੜ 2+3, ਗੁਣਾ ਕਿੰਨੇ ਡਿਗਰੀ ਦਾ, ਏ ਤੇ ਬੀ ਦਾ ਆਪਾਂ ਦੇਖਦੇ ਪਏ ਨਾ ਅਨੁਪਾਤ, ਤਾਂ ਏ ਤੇ ਬੀ ਆ 90 ਹੈ, ਤਾਂ ਫਿਰ ਆ ਕਿੰਨਾ ਹੋ ਗਿਆ, ਇਹ ਵੀ 90, ਕਿਉਂਕਿ ਇਹ ਫੇਰ ਪੂਰਾ ਅੱਧਾ ਕੋਣ ਬਣਦਾ 180 ਦਾ, ਉਹਦੇ ਚ ਆ ਹਿੱਸਾ 90 ਦਾ, ਇਸ ਨਾਲ ਆ ਹਿੱਸਾ ਕਿੰਨੇ ਦਾ ਰਹਿ ਗਿਆ, 90, ਤਾਂ 90 ਹੈ, ਮੈਂ ਇਹਨੂੰ 90 ਨਾਲ ਲਵਾਂ, ਸਮਝ ਲੱਗੀ, ਧਿਆਨ ਨਾਲ ਦੇਖੋ, ਮੰਨ ਲਓ ਇੱਥੇ ਏ ਤੇ ਬੀ ਹੁੰਦਾ, ਠੀਕ ਹੈ, ਹੁਣ ਇੱਥੇ ਏ ਅਨੁਪਾਤ ਬੀ ਦਿੱਤਾ ਹੁੰਦਾ, ਹੁਣ ਇੱਥੇ ਅਨੁਪਾਤ ਵਿੱਚ ਜਗਸੀਰ
ਗੁਨਾ ਆਪਾਂ 90 ਨਾਲ ਕਰਦੇ ਕਿ ਕਿਸੇ ਹੋਰ ਨਾਲ? ਕਿਸੇ ਦਾ ਮੁੱਲ ਕੱਢਦੇ ਤੇ ਉਹਨੂੰ ਕਿੰਨੇ ਦਾ ਗੁਣਾ ਗੁਣਾ ਕਰਦੇ? ਇੱਥੇ ਏ ਤੇ ਬੀ ਦਾ ਅਨੁਪਾਤ ਟੋਟਲ ਕਿੰਨੇ ਦਾ ਗੁਣ ਮੰਨਦਾ? ਮੈਂ ਇੱਥੇ 90 ਨਾਲ ਗੁਣਾ। ਇਹ ਕੋਈ ਪੱਕਾ ਫਾਰਮੂਲਾ ਨੀ ਕਿ ਹਰ ਵਾਰ 90 ਨਾਲ ਗੁਣਾ ਕਰਨਾ। ਜਿਹੜਾ ਹੀ ਰੇਸ਼ੋ ਕੱਢਣੀ ਹੈ ਉਹ ਦੋਵਾਂ ਨੂੰ ਮਿਲਾ ਕੇ ਕਿੰਨੇ ਦਾ ਕੋਣ ਬਣਦਾ? 180 ਦਾ ਬਣਦਾ ਕਿ 90 ਦਾ? ਉਹਨਾਂ ਗੁਣਾ ਕਰਨਾ, ਠੀਕ ਹੈ। ਹੁਣ ਆ 3 ਵੱਡੇ ਕਿੰਨਾ ਆ ਗਿਆ? 5 ਗੁਣਾ 90 ਨੂੰ 5 ਦੇ ਵੱਡੇ ਦੇ ਕੱਟਿਆ, 5 1 ਦਾ 5, 5 8 ਦਾ 14, 18 ਨੂੰ 3 ਨਾਲ ਕੀ ਕਰਨਾ? ਮਲਟੀਪਲਾਈ, ਹਾਂ, ਕਿੰਨਾ ਹੋਊਗਾ? 18 3 120, ਵੈਰੀ ਗੁਡ। ਪੈਨ ਪੈਨਸਿਲ ਨਾ ਫੜਿਆ ਕਰੋ, ਦਿਮਾਗ ਨਾਲ ਕੈਲਕੂਲੇਸ਼ਨ ਕਰਨ ਦੀ ਕੋਸ਼ਿਸ਼ ਕਰੋ ਤੋੜ ਤੋੜ ਕੇ ਕਿਵੇਂ। 180 ਚੋਂ 50 ਘਟਾ ਲਓ, ਕਿੰਨਾ ਗਿਆ? 130 ਚੋਂ ਹੋਰ ਕਿੰਨੇ ਘਟਾਣੇ ਆ? 4, 130 ਚੋਂ 4 ਹੋਰ ਘਟਾਏ, ਕਿੰਨੇ ਆ ਗਏ? 126, ਜਵਾਬ ਆ ਗਿਆ। ਸਮਝ ਲੱਗ ਗਈ? ਇਹਦੇ ਕਾਰਨ ਲਿਖਣਾ ਹੈ ਕਿ B + C = 180 ਡਿਗਰੀ, ਕਿਉਂਕਿ ਕਿਹੜਾ ਕੋਣ ਹੈ? ਸਿੱਧਾ ਕੋਣ, ਜਾਂ ਇੰਗਲਿਸ਼ ਕੀ ਲਿਖਾਂਗੇ? ਸਟ੍ਰੇਟ ਐਂਗਲ। ਕਿਸੇ ਨੂੰ ਨਹੀਂ ਸਮਝ ਆਇਆ ਤਾਂ ਮੈਂ ਦੱਸ ਦੂ ਕੀ ਕੀਤਾ। ਆਪਾਂ ਨੂੰ ਦਿੱਤਾ ਕੀ ਸੀ? ਇਹ ਵੀ ਕੱਢਣਾ ਕੀ ਸੀ? ਸੀ ਨੂੰ ਕੱਢਣ ਲਈ ਆਪਾਂ ਕੀ ਕੱਢਿਆ? ਕਿਉਂ? ਕਿਉਂਕਿ ਦੋਵਾਂ ਦਾ ਕੋਣ ਕਿੰਨੇ ਡਿਗਰੀ ਦਾ ਬਣਦਾ? 180 ਦਾ। ਤਾਂ ਬੀ ਦਾ ਮੁੱਲ ਕਿਵੇਂ ਕੱਢਿਆ? ਜਦੋਂ ਰੇਸ਼ੋ ਦਿੱਤੀ ਹੁੰਦੀ ਹੈ ਤਾਂ ਬੀ ਦੀ ਰੇਸ਼ੋ ਵੱਡੇ ਸਾਰੀ ਰੇਸ਼ੋ ਦਾ ਜੋੜ ਗੁਣਾ, ਜਰੂਰੀ ਨੀ 90, ਜਿੰਨਾ ਉਹ ਕੋਣਾਂ ਦਾ ਜੋੜ ਆਵੇ। ਕਿਸੇ ਨੂੰ ਪ੍ਰੋਬਲਮ? ਤੀਜੇ ਸਵਾਲ, ਅਗਲੇ ਤੇ ਕੀ ਸਵਾਲ? ਆਪਾਂ ਨੂੰ ਡਾਇਗ੍ਰਾਮ ਦਿੱਤੀ ਹੈ ਤੁਹਾਡੇ ਸਾਹਮਣੇ। ਅੱਛਾ, ਹੱਥ ਖੜੇ ਕਰਕੇ ਦੱਸੋ ਆਹ ਕੀ ਬਣਿਆ? ਟ੍ਰਾਇੰਗਲ ਜਾਂ ਤ੍ਰਿਭੁਜ, ਠੀਕ ਹੈ। ਹੁਣ ਟ੍ਰਾਇੰਗਲ ਵਿੱਚ ਕਿੰਨੇ ਕੋਣ ਹੁੰਦੇ ਆ? 3। ਕਿੰਨੀਆਂ ਸਾਈਡਸ ਹੁੰਦੀਆਂ ਭੁਜਾਵਾਂ? 3, ਠੀਕ। ਇਹਨੇ ਕੋਲ ਤਾਂ 3 ਕੋਨਾ, ਜੋ 2 ਕੋਨ ਤੇ ਤਾਂ ਮੈਂ ਨਿਸ਼ਾਨ ਲਾਇਆ, ਇੱਕ ਆ ਕੋਨ, ਇੱਕ ਆ ਕੋਨ, ਤੀਜਾ ਕੋਨ ਕਿਹੜਾ? ਉੱਤੇ, ਠੀਕ। ਹੁਣ ਇਸ ਵਿੱਚ ਆਪਾਂ ਨੂੰ ਕੀ ਦਿੱਤਾ? ਪੀ ਕਿਊ ਆਰ, ਨਵਨੀਤ ਪੀ ਕਿਊ ਆਰ ਦੇ ਵਿੱਚ ਦੱਸ ਕਿਹੜਾ ਕੋਨ? ਹਾਂ, ਮੈਂ ਨੰਬਰ ਪਾਣੀ ਹੈ, ਤੁਸੀਂ ਮੈਨੂੰ ਪੀ ਕਿਊ ਆਰ ਵਿੱਚ ਇੱਕ ਨੰਬਰ, ਵੈਰੀ ਗੁੱਡ। ਪੀ ਕਿਊ ਆਰ ਦੇਖੋ ਵਿੱਚ ਕਿਹੜਾ ਨੰਬਰ ਲਿਖਿਆ, ਡਿਜਿਟ ਵਿੱਚ ਇੰਗਲਿਸ਼ ਦਾ ਕਿਹੜਾ ਲਿਖਿਆ? ਕਿਊ, ਤਾਂ ਕਿਊ ਆਰ ਆ। ਹੁਣ ਇੱਥੇ ਕਿਊ ਦੇ ਆਸੇ ਪਾਸੇ ਹੋਰ ਕੋਈ ਕੋਣ ਨਹੀਂ, ਪੀ ਆਰ ਆ, ਆਰ ਆ ਰਿਹਾ, ਯਾਨੀ ਕਿ ਇੱਕ ਨੰਬਰ। ਪੀ ਆਰ ਕਿਊ ਕਿਹੜਾ ਕੋਣ? ਅਸ਼ਮਨ, ਅਸ਼ਮਨ ਵਿੱਚ ਕਿਹੜਾ ਲੈਟਰ ਆ? ਆਰ ਆ ਪਿਆ ਨਾ, ਤਾਂ ਯਾਨੀ ਕਿ ਕਿੰਨਾ ਨੰਬਰ ਕੋਣ ਹੈ? 2। ਯਾਨੀ ਕਿ ਆਪਾਂ ਇੱਥੇ ਲਿਖ ਸਕਦੇ ਹਾਂ ਇੱਕ ਕੋਣ ਬਰਾਬਰ 2 ਕੋਣ 3। ਹੁਣ ਆਪਾਂ ਪਤਾ ਕਿਹੜਾ ਕਰਨਾ?
पी क्यू एस अवतार केड़ा नंबर कौन पता करना ध्यान ना दसी पी क्यू एस नंबर तो केड़ा नंबर कौन इथे लिखा चार वेरी गुड पी क्यू एस अवतार ध्यान रखा क्यू है ना हूं क्यू ते दो कौन लिखे है बैठ जा क्यू ते दो कौन लिखे है एक अंदर नु एक बाहर है ना ते हूं केड़ा कौन है ना पी एस आसे पासे लिखे ए देखो एस आ रहा ते पी आ रहा यानी कि आपका कौन किया ते किने नंबर कौन है समझ लग गई ओवे पी आर टी आर आ रहा ते पी आ रहा ते पी आ रहा किने नंबर कौन किया यानी कि एक ते दो दिते है बराबर चार ते पांच बराबर करने है किवे करने है ध्यान दे मेनू तुझे फिर दसना है रोहित कोशिश कर दसन दी आ किन्ने डिग्री दा कोण हां तैनू ही पुछे रोहित 180 ठीक है जे मैं ए दोआ नु 180 आ चो घटा ला ता आ कौन आ जेंगे आ जेंगे मैं एक कोण दा मूल कढ़ना है आ पूरा 180 है 180 जो आ इसा 60 दा घटा ला ते इना मूल आ जूगा ये आ जूगा ओमे हुन इथे मूल नहीं दित्ता इथे आपा ने एक नंबर कौन सा नाम दित्ता है 180 जो जे मैं आ घटा ला ते चार नंबर कौन आ जूगा ते दोवे पासे 180 जो घटाना पऊगा ते इनु 180 जो की करो घटा दो ते आपियो जवाब आ गया बस दो लाइनां दा क्वेश्चन है मैं लिखूंगी इंग्लिश च सबट्रैक्ट सबट्रैक्ट 180 डिग्री फ्रॉम बोथ साइड्स पंजाबी च लिखांगे दोवें पासे 180 डिग्री घटाओ ਕੀ ਜਵਾਬ ਆ ਗਿਆ ਪੀ ਕਿਊ ਐਸ ਬਰਾਬਰ ਪੀ ਆਰ ਆਈ ਜੀ ਸਿੱਧ ਕਰਨਾ ਸੀ ਆ ਗਿਆ ਪੀ ਕਿਊ ਆਰ ਪਲੱਸ ਪੀ ਕਿਊ ਐਸ ਬਰਾਬਰ 180 ਡਿਗਰੀ ਓਏ ਪੀ ਆਰ ਕਿਊ ਪਲੱਸ ਪੀ ਆਰ ਡੀ ਬਰਾਬਰ 180 ਡਿਗਰੀ ਹੈਂਸ ਪ੍ਰੂਫ ਠੀਕ ਹੈ ਜੀ ਲੌਜਿਕ ਸਮਝ ਲੱਗ ਗਿਆ